नमस्कार दोस्तों, मैं थोड़ा दोस्त मनु मोड़। तो इस वीडियो में प्रीवियस 5 सालों में पंजाब जिन्हें भी गवर्नमेंट एग्जाम हुए हैं वह सारे क्वेश्चंस इंक्लूड किए गए हैं। मतलब जनरल साइंस रिलेटेड जिन्हें भी क्वेश्चंस बन सकते हैं एग्जाम, उन्होंने रिलेटेड ही यह वीडियो में मैं इंपोर्टेंट एमसीक्यू इंक्लूड किए हैं। तो इसी तरह मैं कंप्यूटर जनरल साइंस और पोल्ट्री के इंपोर्टेंट क्वेश्चन की पीडीएफ फाइल तैयार की हुई है। जो तुम परचेज करना चाहते हो तो यही मेरा इंस्टाग्राम आईडी नंबर है, इससे मैं फॉलो करके मेरे नाल गल करके फिर तुम वह इंपोर्टेंट पीडीएफ फाइल में खरीद सकते हो। तो हूँ ज़्यादा टाइम वेस्ट नहीं करते, अपनी नोटबुक और पेन लेके ही वीडियो देखना स्टार्ट कर दो। आप क्वेश्चन नंबर एक की गल करिए, जंगल जीव सुरक्षा एक्ट कदों लागू होया? 1972 जंगल जीव सुरक्षा एक्ट लागू हुआ। काफ़ी इंपोर्टेंट क्वेश्चन है यह भी। तो क्वेश्चन नंबर 2 की गल करिए, बहुत ही जैव विभिन्नता कितने पाई जाती है? शांत घाटी जिन्होंने आप साइलेंट वैली भी कह दें, उत्थे बहुत ही जीव विभिन्नता देखी जाती है। तो क्वेश्चन नंबर 3 की गल करिए, साइलेंट वैली कितने है? यही क्वेश्चन एवें भी बन सकता जिम्मे क्वेश्चन नंबर 3 में दसा हुआ है कि साइलेंट वैली कितने है, क्वेश्चन एवं बन सकता है कि बहुत ही जैव विभिन्नता पाने वाली साइलेंट वैली यानी शांत घाटी कितने है, तो केरल में साइलेंट वैली देखी जाती है। तो क्वेश्चन नंबर 4 की गल करिए दोस्तों, जीव विभिन्नता विच जैव कितने तब्दील होंगे ने? तो भूमध्य रेखा वल तब्दील हो जाते हैं। तो क्वेश्चन नंबर 5 की गल करिए, प्रकाश संश्लेषण का पहला पड़ाव क्या होंगे? दोस्तों जो पौधे में प्रकाश संश्लेषण की प्रक्रिया स्टार्ट होंगी है तो सब तो पहले वो क्लोरोफिल के पिगमामेंट से एक इलैक्ट्रॉन में हलचल कर देंगे ने, यह स्टार्टिंग का पड़ाव होंगे दोस्तों। इस तो बाद अगे का प्रोसैस स्टार्ट होंगे। क्वेश्चन नंबर 6 की गल करिए, कि प्रतिक्रियावान का कारण प्रकाश संश्लेषण क्रिया फॉस्फोग्लिसराइड में तब्दील हो जाती है? तो इसका सही आंसर आएगा अवकरण प्रक्रिया द्वारा। तो क्वेश्चन नंबर 7 की गल करिए, 2019 के जलवायु परिवर्तन प्रदर्शन सूची भारत का दर्जा की सी? CCPI द्वारा जलवायु परिवर्तन प्रदूषक का एक सूचक अंक कढ़ा जाता है। दोस्तों सारी कंट्रीज में हिस्सा लेंगे ने, तो अपने भारत का जो रैंक से वो 9th नंबर पर रहा है। तो हूँ 2020-21 तुम गूगल से सर्च करो तो वीडियो में कमेंट करके मैं भी दस दो, क्योंकि मैंने इसका 2020-21 का पता नहीं है कि यह उदों सूचक अंक की सी भारत का। तो क्वेश्चन नंबर 8 की गल करिए दोस्तों, क्योटो प्रोटोकॉल किस नाल संबंधित है? क्योटो प्रोटोकॉल ग्रीन हाउस प्रभावों को घटाने के लिए एक मीटिंग हुई थी दोस्तों, जापान के क्योटो शहर में हुई थी, तो करके इस सारी कंट्रियां ने हिस्सा लिया, इसका नाम क्योटो प्रोटोकॉल पै गया। क्वेश्चन नंबर 9 की गल करिए, धरती के बायोमंडल की ओजोन परत जीवित जीवन लिए महत्वपूर्ण है क्योंकि इस विच अल्ट्रावायलेट किरणों के दाखले को रोकती है? जलवायु जो अपने वातावरण में ओजोन परत है जो वह अल्ट्रावायलेट किरणों दाखिल होने तो रोक लेंगे, तो करके जलवायु की ओजोन परत जीवन लिए काफ़ी इंपोर्टेंट है। ओके दोस्तों, जो तुम जनरल साइंस की तैयारी वास्ते इंपोर्टेंट MCQ रिलेटड एक बुक खरीदना चाहते हो जिस भी सिर्फ MCQ रिलेटड ही क्वेश्चन इनकलूड हो, उसका लिंक मैं वीडियो के डिस्क्रिप्शन दे दिता है। मैं खुद भी उस बुक विचों ही रीड करता हूँ, साइंस रिलेटड इंपोर्टेंट MCQs ने जिहड़े। जे तुम भी इंपोर्टेंट MCQ की बुक लैन बारे सोच रहे हो तो वीडियो में डिस्क्रिप्शन दिता हुआ, यह लेटेस्ट एडिशन बुक है, तो इसको ऑनलाइन ऑर्डर कर लो Amazon तो। फायदा की होंगे, यह लेटेस्ट एडिशन मिल जाएगी बुक एंड मार्केट नालों घट प्राइस से तुम्हें यह Amazon तो ऑनलाइन मिल जाएगी। तो क्वेश्चन नंबर 10 की गल करिए दोस्तों, एसिड वारिश वातावरण के प्रदूषण कारण होंगी है? इस क्वेश्चन में पूछा गया कि एसिड वारिश वातावरण किहड़े प्रदूषण कारण होंगे, तो नाइट्रस ऑक्साइड और सल्फर डाइऑक्साइड कारण जी एसिड वारिश होंगी है। क्वेश्चन नंबर 11 की गल करिए, हेठ लिखे विचों किहड़े पौधे और पत्ते रेशम के कीड़ियां के पालन लिए नहीं वरते जाते? इन चारों विचों मैलवरी यानी खैतोत, कैस्टर, यूक, रेशम के उत्पादन लिए यह तीनों वरते जाते हैं, पर साग का पौधा तुम्हें देखा होगा कि कभी भी आप सुनया नहीं तो यह वरत्या भी नहीं जाता। तो क्वेश्चन नंबर 12 की गल करिए, किस खेत्र में कोरल रीफ्स यानी परवल भित्ती मिलते हैं? तो नीचे 4 ऑप्शन दिए हुए हैं, तो याद रखना कि इन तिना ऑप्शन ही परवल लीफ यानी कोरल रीफ्स देखने मिलते हैं, मनार की खाड़ी, कच्छ की खाड़ी, लक्षद्वीप और मिनकिया आइलैंड। तो क्वेश्चन नंबर 13 की गल करिए दोस्तों, महान बैरियर रीफ किस खेत्र में मिलते हैं? तो आस्ट्रेलिया के पूर्वी हिस्से में, जिसका नाम क्वींसलैंड, अपन महान बैरियर रीफ देख मिलते हैं। क्वेश्चन नंबर 14 की गल करिए दोस्तों, जिथे जीव रहा है सही जगह को की कहते हैं? तो ऑप्शन में तुम्हें आवास या हैबिटेट ऑप्शन देखने मिल सकता, तो इन दोनों में कोई भी तुम टिक मार कर दोगे तो सही हो जाएगा थोड़ा आंसर। क्वेश्चन नंबर 15 की गल करिए, इलैक्ट्रोस्टेटिक पिसिपेटर किस नियंत्रण लिए वरता जाता? तो हवा के प्रदूषण को जांच करने वाला यह एक उपकरण है। तो क्वेश्चन नंबर 16 की गल करिए दोस्तों, परंपरागत ऊर्जा यानी कन्वेंशन सोर्स सोर्त दे होर सोर्त का नाम क्या है? तो गैर नवियाण योग ऊर्जा के सोर्त में आप परंपरागत ऊर्जा भी कह दें। क्वेश्चन नंबर 17 की गल करिए दोस्तों, हेठ लिखा
ਵਿੱਚੋਂ ਕਿਹੜਾ ਪ੍ਰਦੂਸ਼ਕ ਪ੍ਰਕਾਸ਼ ਸੰਸ਼ਲੇਸ਼ਣ ਰਸਾਇਣਿਕ ਧੂੰਆਂ ਲਈ ਵੱਡਾ ਕਾਰਨ ਹੈ? ਤਾਂ ਨਾਈਟ੍ਰੋਜਨ ਆਕਸਾਈਡ ਕਾਫੀ ਵੱਡਾ ਰੀਜ਼ਨ ਹੈ ਇਸ ਦੇ ਲਈ। ਤੇ ਕੁਐਸਚਨ ਨੰਬਰ 18 ਦੀ ਗੱਲ ਕਰੀਏ, ਊਰਜਾ ਦਾ ਇੱਕ ਨਵੀਨਕਰਨ ਸੋਰਸ ਕਿਹੜਾ ਹੈ? ਤਾਂ ਸੂਰਜੀ ਊਰਜਾ ਇੱਕ ਨਵੀਨਕਰਨ ਸੋਰਸ ਊਰਜਾ ਦਾ ਮੰਨਿਆ ਜਾਂਦਾ ਹੈ। ਤੇ ਕੁਐਸਚਨ ਨੰਬਰ 19 ਦੀ ਗੱਲ ਕਰੀਏ ਦੋਸਤੋ, ਕਾਫੀ ਇੰਪੋਰਟੈਂਟ ਕੁਐਸਚਨ ਹੈ, SSC ਦੇ ਐਗਜ਼ਾਮ ਵਿੱਚ ਇਹ ਕਾਫੀ ਵਾਰ ਪੁੱਛਿਆ ਜਾ ਚੁੱਕਾ ਹੈ। ਤੇ ਅਰਬੀ ਦਾ ਕੀ ਹੈ? ਅਰਬੀ ਦਾ ਦੋਸਤੋ ਇੱਕ ਸਟੱਡੀ ਹੁੰਦੀ ਹੈ, ਇਹ ਜੈਤੂਨ ਦੇ ਰਿਡਲੀ ਦੇ ਆਲਣੇ, ਰਿਡਲੀ ਨਾਮ ਦਾ ਕੋਈ ਪੰਛੀ ਹੈ ਕੇਰਲ ਸਾਈਡ, ਤਾਂ ਉਹ ਜੈਤੂਨ ਦੇ ਪੇੜ ਤੇ ਆਲਣਾ ਕਿਉਂ ਬਣਾਉਂਦੇ ਨੇ, ਇਸ ਰਿਲੇਟਡ ਕੁਝ ਸਟੱਡੀਜ਼ ਨੇ ਇਹ। ਤੇ ਤਾਂ ਇਸ ਦਾ ਅਰਬੀਦਾ ਨੂੰ ਯਾਦ ਰੱਖਿਓ ਕਿ ਜੈਤੂਨ ਰਿਡਲੀ ਦੇ ਆਲਣੇ ਰਿਲੇਟਡ ਹੀ ਇਹ ਵਰਡ ਹੈ। ਤੇ ਕੁਐਸਚਨ ਨੰਬਰ 20 ਦੀ ਗੱਲ ਕਰੀਏ, ਧਰਤੀ ਉੱਤੇ ਕਿੰਨਾ ਪ੍ਰਤੀਸ਼ਤ ਤਾਜ਼ਾ ਪਾਣੀ ਉਪਲਬਧ ਹੈ? ਇਹ ਵੀ ਕਾਫੀ ਕੁਐਸਚਨ ਨੋਰਮਲ ਜਿਹਾ ਕੁਐਸਚਨ ਹੈ ਤੇ ਕਾਫੀ ਐਗਜ਼ਾਮ ਵਿੱਚ ਈਜ਼ੀਲੀ ਪੁੱਛ ਲੈਂਦੇ ਨੇ। ਧਰਤੀ ਉੱਤੇ ਸਿਰਫ 0.3% ਜਿਹੜਾ ਪੀਣ ਯੋਗ ਪਾਣੀ ਹੈ। ਦੋਸਤੋ ਨੈਕਸਟ ਵੀਡੀਓ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਟੋਪਿਕ 'ਤੇ ਬਣਾਵਾਂ, ਜਿਸ ਵੀ ਟੋਪਿਕ ਵਿੱਚ ਜਾਂ ਜਿਸ ਸਿਲੇਬਸ ਵਿੱਚ ਤੁਹਾਨੂੰ ਪ੍ਰੋਬਲਮ ਆ, ਉਸਦੇ ਇੰਪੋਰਟੈਂਟ MCQ ਫਾਈਂਡ ਕਰਕੇ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਾਵਾਂ, ਤਾਂ ਉਸ ਟੋਪਿਕ ਦਾ ਨਾਮ ਮੈਨੂੰ ਵੀਡੀਓ ਦੇ ਕਮੈਂਟ ਵਿੱਚ ਲਿਖ ਦਿਓ, ਤਾਂ ਮੈਂ ਨੈਕਸਟ ਪਾਰਟ ਆ ਤੁਹਾਡੇ ਲਈ ਉਹ ਪ੍ਰੋਵਾਈਡ ਕਰਵਾ ਦਾਂਗਾ। ਕੁਐਸਚਨ ਨੰਬਰ 21 ਦੀ ਗੱਲ ਕਰੀਏ ਦੋਸਤੋ, ਹੇਠ ਲਿਖਿਆ ਵਿੱਚ ਕਿਹੜਾ ਪਾਣੀ ਨਿਕਾਸ ਅਤੇ ਪ੍ਰਦੂਸ਼ਿਤ ਹੋਣ ਵਿੱਚ ਯੋਗਦਾਨ ਨਹੀਂ ਕਰਦਾ? ਇਹਨਾਂ ਚਾਰਾਂ ਵਿੱਚੋਂ ਓਜ਼ੋਨ ਇੱਕ ਅਜਿਹੀ ਚੀਜ਼ ਹੈ ਜੋ ਕਿ ਪਾਣੀ ਨੂੰ ਪ੍ਰਦੂਸ਼ਿਤ ਨਹੀਂ ਕਰਦਾ, ਤਾਂ ਭਾਰੀ ਧਾਤੂ ਵੀ ਆਲਰੇਡੀ ਕਰ ਦਿੰਦਾ ਹੈ, ਤਾਂ ਮਾਈਕਰੋਪਲਾਸਟਿਕ ਮੇਨ ਰੀਜ਼ਨ ਹੈ, ਕੀਟਨਾਸ਼ਕ ਵੀ ਮੇਨ ਰੀਜ਼ਨ ਹੈ ਪਾਣੀ ਨੂੰ ਪ੍ਰਦੂਸ਼ਣ ਕਰਨ ਦਾ, ਤਾਂ ਸਹੀ ਆਂਸਰ ਇਸਦਾ ਓਜ਼ੋਨ ਰਹੇਗਾ। ਤੇ ਕੁਐਸਚਨ ਨੰਬਰ 22 ਦੀ ਗੱਲ ਕਰੀਏ, ਹੇਠ ਲਿਖਿਆ ਵਿੱਚੋਂ ਕਿਹੜਾ ਗ੍ਰੀਨ ਹਾਊਸ ਗੈਸ ਨਹੀਂ ਹੈ? ਇਹਨਾਂ ਚਾਰਾਂ ਵਿੱਚੋਂ ਕਾਰਬਨ ਮੋਨੋ ਡਾਈਆਕਸਾਈਡ ਜਿਹੜਾ ਸਹੀ ਆਂਸਰ ਰਹੇਗਾ। ਤੇ ਕੁਐਸਚਨ ਨੰਬਰ 23 ਦੀ ਗੱਲ ਕਰੀਏ, ਡੈਸ਼ ਓਜ਼ੋਨ ਗੈਸ ਪਰਤ ਨੂੰ ਖਤਮ ਕਰ ਦਿੰਦਾ ਹੈ, ਤਾਂ ਕਲੋਰੋ ਫਲੋਰੋ ਕਾਰਬਨ ਜੋ ਓਜ਼ੋਨ ਗੈਸ ਲਈ ਕਾਫੀ ਹਾਨੀਕਾਰਕ ਹੈ, ਸੋਰੀ ਓਜ਼ੋਨ ਪਰਤ ਲਈ ਕਾਫੀ ਹਾਨੀਕਾਰਕ ਹੈ। ਕੁਐਸਚਨ ਨੰਬਰ 24 ਦੀ ਗੱਲ ਕਰੀਏ, UN ਰੈੱਡ ਮਿਸ਼ਨ ਕਿਸ ਨਾਲ ਸੰਬੰਧਿਤ ਹੈ? ਤਾਂ ਜੰਗਲਾਂ ਦੀ ਕਟਾਈ ਅਤੇ ਅਮਲ ਨੂੰ ਘਟਾਉਣ ਲਈ ਇਹ ਮਿਸ਼ਨ ਨਿਰਧਾਰਿਤ ਕੀਤਾ ਗਿਆ ਸੀ। ਕੁਐਸਚਨ ਨੰਬਰ 25 ਦੀ ਗੱਲ ਕਰੀਏ ਦੋਸਤੋ, ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹੜੇ ਸ਼ਹਿਰ ਵਿੱਚ 3 ਦਿਨਾਂ ਦਾ ਰਾਸ਼ਟਰੀ ਵਪਾਰ ਸੰਮੇਲਨ ਦਾ ਉਦਘਾਟਨ ਕੀਤਾ ਸੀ? ਤਾਂ ਨਹੀਂ, ਦਿੱਲੀ ਵਿੱਚ। ਕੁਐਸਚਨ ਨੰਬਰ 26 ਦੀ ਗੱਲ ਕਰੀਏ, ਉਬਰ, ਉਬਰ ਦਾ ਨਾਮ ਤੁਸੀਂ ਸੁਣਿਆ ਹੋਵੇਗਾ, ਇਹ ਟੈਕਸੀ ਕੰਪਨੀ ਹੈ, ਕਾਰ ਟੈਕਸੀ ਕੰਪਨੀ ਹੈ। ਤਾਂ ਉਬਰ ਨੇ ਇੱਕ ਸਮਝੌਤੇ ਦੇ ਦਸਤਖਤ ਕੀਤੇ ਨੇ ਜਿਸ ਵਿੱਚ ਕਿਸ ਕੰਪਨੀ ਨਾਲ ਇਲੈਕਟ੍ਰਿਕ ਏਅਰ ਟੈਕਸੀ ਵਿਕਸਿਤ ਕਰਨ ਦਾ ਨਿਸ਼ਚਿਤ ਕੀਤਾ ਗਿਆ, ਮਤਲਬ ਟਾਈਮ ਦਿੱਤਾ ਗਿਆ, ਤਾਂ ਇਸਦਾ ਸਹੀ ਆਂਸਰ ਹੋਵੇ। ਹੁੰਡਾਈ ਕੰਪਨੀ ਇੱਕ ਇਹ ਕਾਰ ਦੀ ਕੰਪਨੀ ਹੈ ਦੋਸਤੋ, ਨਾਮ ਤੁਸੀਂ ਸੁਣਿਆ ਹੋਵੇਗਾ। ਤਾਂ ਹੁੰਡਾਈ ਕੰਪਨੀ ਦੇ ਜਿਹੜੇ ਹੈੱਡ ਨੇ, ਇਹਨਾਂ ਨੇ ਉਬਰ ਨਾਲ ਇੱਕ ਸਮਝੌਤਾ ਕੀਤਾ ਹੋਇਆ ਹੈ ਕਿ ਤੁਸੀਂ ਸਾਨੂੰ ਇਲੈਕਟ੍ਰਿਕ ਏਅਰ ਟੈਕਸੀਆਂ ਪ੍ਰੋਵਾਈਡ ਕਰਵਾਓ। ਓਕੇ ਦੋਸਤੋ, ਕੁਐਸਚਨ ਨੰਬਰ 27 ਦੀ ਗੱਲ ਕਰੀਏ, IDRSS ਦਾ ਪੂਰਾ ਨਾਮ ਕੀ ਹੈ? ਤਾਂ ਇੰਡੀਅਨ ਡਾਟਾ ਰਿਲੇ ਸੈਟੇਲਾਈਟ ਸਿਸਟਮ IDRSS ਦਾ ਪੂਰਾ ਨਾਮ ਹੈ। ਤਾਂ ਕੁਐਸਚਨ ਨੰਬਰ 28 ਦੀ ਗੱਲ ਕਰੀਏ ਦੋਸਤੋ, ਭਾਰਤ ਸਰਕਾਰ ਨੇ ਕਿੰਨੇ ਰਾਜਾਂ ਲਈ 5,908 ਕਰੋੜ ਰੁਪਏ ਦੀ ਤਬਾਹੀ ਰਾਹਤ ਫੰਡ ਦੀ ਮਨਜ਼ੂਰੀ ਦਿੱਤੀ ਹੈ? ਤਾਂ ਟੋਟਲ 7 ਸਟੇਟਸ ਲਈ ਜਿਹੜੀ ਇਹ 5,908 ਕਰੋੜ ਰੁਪਏ ਦੀ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ, ਤਾਂ ਇਹ ਕਿਹੜੇ ਕਿਹੜੇ ਨੇ ਉਹ ਤੁਸੀਂ ਗੂਗਲ 'ਤੇ ਸਰਚ ਕਰਕੇ ਦੇਖੋਗੇ ਤਾਂ ਤੁਹਾਨੂੰ ਈਜ਼ੀਲੀ ਮਿਲ ਜਾਵੇਗਾ, ਅਤੇ ਵੀਡੀਓ ਵਿੱਚ ਕਮੈਂਟ ਕਰਕੇ ਮੈਨੂੰ ਵੀ ਦੱਸ ਦਿਓ। ਅਤੇ ਕੁਐਸਚਨ ਨੰਬਰ 29 ਦੀ ਗੱਲ ਕਰੀਏ, ਤਬਾਹੀ ਪ੍ਰਬੰਧਨ ਐਕਟ ਕਦੋਂ ਸ਼ੁਰੂ ਕੀਤਾ ਗਿਆ ਸੀ? ਤਾਂ 2005 ਵਿੱਚ ਤਬਾਹੀ ਪ੍ਰਬੰਧਨ ਐਕਟ ਸ਼ੁਰੂ ਹੋਇਆ ਸੀ। ਅਤੇ ਕੁਐਸਚਨ ਨੰਬਰ 30 ਦੀ ਗੱਲ ਕਰੀਏ ਦੋਸਤੋ, ਭਾਰਤ ਦੀ ਖੰਡ ਦੀ ਮਾਤਰਾ ਬਾਰੇ ICMR ਦੀ ਇੱਕ ਰਿਪੋਰਟ ਅਨੁਸਾਰ ਕਿਹੜੇ ਸ਼ਹਿਰ ਵਿੱਚ ਖੰਡ ਦੀ ਮਾਤਰਾ ਸਭ ਤੋਂ ਵੱਧ ਯੂਜ਼ ਕੀਤੀ ਜਾਂਦੀ ਹੈ? ਮੁੰਬਈ ਵਿੱਚ ਸਭ ਤੋਂ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ ਖੰਡ ਦੀ ਮਾਤਰਾ। ਅਤੇ ਕੁਐਸਚਨ ਨੰਬਰ 31 ਦੀ ਗੱਲ ਕਰੀਏ, ਕਿਸ ਵਾਤਾਵਰਣ ਪ੍ਰਣਾਲੀ ਵਿੱਚ ਘਾਹ ਦੇ ਖੇਤਰ ਪ੍ਰਦੇਸ਼ ਸ਼ਾਮਿਲ ਨੇ? ਤਾਂ ਟੈਰਿਸਟਰੀਅਲ ਯਾਨੀ ਭੂ ਮੰਡਲ ਵਿੱਚ ਘਾਹ ਦੇ ਖੇਤਰ ਸਭ ਤੋਂ ਜ਼ਿਆਦਾ ਸ਼ਾਮਿਲ ਹੁੰਦੇ ਨੇ। ਅਤੇ ਕੁਐਸਚਨ ਨੰਬਰ 32 ਦੀ ਗੱਲ ਕਰੀਏ, ਕੁਦਰਤੀ ਵਾਤਾਵਰਣ ਦਾ ਜ਼ਿਕਰ ਜੀਵ ਅਤੇ ਜੀਵ ਜੰਤੂਆਂ ਅਤੇ ਗੈਰ ਜੀਵਿਤ ਵਸਤੂਆਂ ਸ਼ਾਮਿਲ ਭੂਮੀ ਨੂੰ ਕੁਦਰਤੀ ਵਾਤਾਵਰਣ ਕਿਹਾ ਜਾਂਦਾ ਹੈ? ਅਤੇ ਕੁਐਸਚਨ ਨੰਬਰ 33 ਦੀ ਗੱਲ ਕਰੀਏ ਦੋਸਤੋ, ਹੇਠ ਲਿਖਿਆ ਵਿੱਚੋਂ ਕਿਹੜਾ ਇੱਕ ਅਪਘਟਨ ਹੈ? ਤਾਂ ਚਮੜੇ ਦੀ ਬੈਲਟ ਹੈ ਦੋਸਤੋ, ਚਾਂਦੀ ਦੀ ਪਰਤ ਨਹੀਂ ਖਤਮ ਹੁੰਦੀ, ਲੋਹੇ ਦੀ ਕਿਲੇ ਨਹੀਂ ਖਤਮ ਹੁੰਦੀ, ਚਮੜੇ ਦੀ ਬੈਲਟ ਹੈ ਜਿਹੜੀ ਉਹ ਟਾਈਮ ਟੂ ਟਾਈਮ ਖਤਮ ਹੁੰਦੀ ਰਹਿੰਦੀ ਹੈ। ਅਤੇ ਕੁਐਸਚਨ ਨੰਬਰ 34 ਦੀ ਗੱਲ ਕਰੀਏ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਝੀਲ ਦਾ ਛੱਪੜ ਦੀ ਸਤਹ 'ਤੇ ਤੇਜ਼ੀ ਨਾਲ ਵੱਧ ਰਹੇ ਫੋਟੋਪਲੈਕਟਨ ਦੁਆਰਾ ਪੂਰੀ ਪਰਤ ਨੂੰ ਕਵਰ ਕਰ ਲਿਆ ਜਾਂਦਾ? ਦੋਸਤੋ ਤੁਸੀਂ ਦੇਖਿਆ ਹੋਊਗਾ ਝੀਲ ਦੇ ਛੱਪੜ 'ਤੇ ਹਰੀ ਹਰੀ ਜਿਹੜੀ ਘਾਂ ਜੀ ਪਰਤ ਜੀ ਜੰਮ ਜਾਂਦੀ, ਜਿਹਨੂੰ ਆਪਾਂ ਕਾਈ ਕਹਿ ਦਿੰਦੇ ਹਾਂ, ਤਾਂ ਉਹ ਕਿਉਂ ਹੁੰਦਾ ਦੋਸਤੋ? ਯੂਟਰੋਫਿਕਸ਼ਨ ਕਾਰਨ ਹਰੀ ਹਰੀ ਘਾਂ ਉਹ ਜੰਮ ਜਾਂਦੀ ਹੈ। ਅਤੇ ਕੁਐਸਚਨ ਨੰਬਰ 35 ਦੀ ਗੱਲ ਕਰੀਏ ਦੋਸਤੋ, ਭੋਪਾਲ ਗੈਸ ਰਿਸਾਵ ਲਈ ਮੁੱਖ ਪ੍ਰਦੂਸ਼ਿਤ ਗੈਸ ਜ਼ਿੰਮੇਵਾਰ ਹੈ? ਮੱਧ ਪ੍ਰਦੇਸ਼ ਦਾ ਇੱਕ ਸ਼ਹਿਰ ਹੈ ਭੋਪਾਲ, ਉੱਥੇ ਇੱਕ ਗੈਸ ਟ੍ਰੈਜਡੀ ਹੋ ਗਈ ਸੀ, ਮਤਲਬ ਗੈਸ ਦਾ ਰਿਸਾਵ ਹੋਣ ਲੱਗ ਗਿਆ ਸੀ ਉਸ ਸ਼ਹਿਰ ਵਿੱਚ, ਜਿਸ ਵੀ ਫੈਕਟਰੀ ਵਿੱਚ ਉਹ ਮਜ਼ਦੂਰ ਕੰਮ ਕਰਦੇ ਸੀ, ਕਾਫੀ 2500 ਦੇ ਆਸ ਪਾਸ ਜਿਹੜੇ ਕਿ ਉੱਥੇ ਦੇ ਮਜ਼ਦੂਰ ਮਾਰੇ ਗਏ ਸੀ। ਅਤੇ ਕਿਉਂ ਮਾਰੇ ਗਏ ਸੀ? ਉੱਥੇ ਮਿਥਾਈਲ ਆਈਸੋਸਾਈਨਾਈਡ ਗੈਸ ਦਾ
ਨਿਰਮਾਣ ਹੁੰਦਾ ਸੀ ਅਤੇ ਉਸ ਦਾ ਲੀਕੇਜ ਕਾਰਨ ਉਹ ਗੈਸ ਹਵਾ ਵਿੱਚ ਮਿਲ ਗਈ ਸੀ ਅਤੇ ਤਾਂ ਕਰਕੇ ਇਹ ਜ਼ਹਿਰੀਲੀ ਗੈਸ ਜਦੋਂ ਹਵਾ ਵਿੱਚ ਮਿਲ ਗਈ ਤਾਂ ਕਾਫੀ ਮਜ਼ਦੂਰ ਉੱਥੇ ਮਾਰੇ ਗਏ ਸੀ। ਅਤੇ ਕੁਐਸਚਨ ਨੰਬਰ 36 ਦੀ ਗੱਲ ਕਰੀਏ, ਇਹਨਾਂ ਵਿੱਚੋਂ ਕਿਹੜਾ ਪ੍ਰਦੂਸ਼ਣ ਦਾ ਕਾਰਨ ਨਹੀਂ ਬਣਦਾ? ਤਾਂ ਇਹ ਸਵਾਲ ਤੁਹਾਡੇ ਲਈ ਹੈ ਦੋਸਤੋ, ਇਹਨਾਂ ਵਿੱਚੋਂ ਕਿਹੜਾ ਪ੍ਰਦੂਸ਼ਣ ਦਾ ਕਾਰਨ ਨਹੀਂ ਹੈ? ਤਾਂ ਇਹ ਚੰਗੀ ਤਰ੍ਹਾਂ ਰੀਡ ਕਰੋ ਅਤੇ ਵੀਡੀਓ ਵਿੱਚ ਕਮੈਂਟ ਕਰਕੇ ਦੱਸ ਦਿਓ। ਅਤੇ ਕੁਐਸਚਨ ਨੰਬਰ 37 ਦੀ ਗੱਲ ਕਰੀਏ ਦੋਸਤੋ, ਸਰਦੀਆਂ ਦੇ ਮੌਸਮ ਦੇ ਦੌਰਾਨ ਜਾਨਵਰਾਂ ਦੀ ਅਵਸਥਾ ਅਵਧੀ ਨੂੰ ਕੀ ਕਿਹਾ ਜਾਂਦਾ? ਤਾਂ ਹਾਈਬਰਨੇਸ਼ਨ ਇਸ ਅਵਸਥਾ ਨੂੰ ਕਿਹਾ ਜਾਂਦਾ। ਹਾਈਬਰਨੇਸ਼ਨ ਵਿੱਚ ਕੀ ਹੁੰਦਾ ਕਿ ਕੁਝ ਇਸ ਤਰ੍ਹਾਂ ਦੇ ਜਾਨਵਰ ਹੁੰਦੇ ਨੇ ਦੋਸਤੋ, ਜਿਵੇਂ ਕਿ ਗਰਮੀਆਂ ਵਿੱਚ ਉਹ ਪੂਰਾ ਆਪਣਾ ਭੋਜਨ ਨੂੰ ਕਲੈਕਟ ਕਰਦੇ ਨੇ, ਇਕੱਠਾ ਕਰਦੇ ਨੇ ਜਾਂ ਆਪਣੇ ਬਿੱਲ ਵਿੱਚ ਉਹਨੂੰ ਭੋਜਨ ਨੂੰ ਛੁਪਾਉਂਦੇ ਰਹਿੰਦੇ ਨੇ। ਤਾਂ ਜਿਵੇਂ ਇਹ ਸਰਦੀਆਂ ਆਉਂਦੇ ਨੇ ਤਾਂ ਪੂਰੀ ਸਰਦੀਆਂ ਉਹੀ ਭੋਜਨ ਖਾਂਦੇ ਰਹਿੰਦੇ ਨੇ ਅਤੇ ਸਰਦੀ ਵਿੱਚ ਬਾਹਰ ਨਹੀਂ ਨਿਕਲਦੇ, ਤਾਂ ਇਸ ਪ੍ਰਕਿਰਿਆ ਨੂੰ ਹਾਈਬਰਨੇਸ਼ਨ ਪ੍ਰਕਿਰਿਆ ਕਿਹਾ ਜਾਂਦਾ। ਤਾਂ ਇਸ ਦੇ ਉਲਟ ਕੀ ਹੁੰਦਾ ਹੈ ਕਿ ਗਰਮੀ ਦੇ ਮੌਸਮ ਦੌਰਾਨ ਜਾਨਵਰਾਂ ਦੀ ਅਵਸਥਾ ਨੂੰ ਕੀ ਕਿਹਾ ਜਾਂਦਾ? ਤਾਂ ਇਸ ਨੂੰ ਐਸਟੀਵੇਸ਼ਨ ਕਿਹਾ ਜਾਂਦਾ ਹੈ। ਇਸ ਤਰ੍ਹਾਂ ਕਿ ਜਿਵੇਂ ਸਰਦੀਆਂ ਹੁੰਦੀਆਂ ਤਾਂ ਕੁਝ ਜਾਨਵਰ ਆਪਣਾ ਭੋਜਨ ਕਲੈਕਟ ਕਰਦੇ ਰਹਿੰਦੇ ਨੇ ਅਤੇ ਆਪਣਾ ਛੁਪਾ ਲੈਂਦੇ ਨੇ ਕਿਤੇ ਵੀ ਬਿੱਲ 'ਚ, ਅਤੇ ਜਿਵੇਂ ਹੀ ਗਰਮੀਆਂ ਸਟਾਰਟ ਹੁੰਦੀਆਂ ਨੇ ਤਾਂ ਉਹ ਬਿੱਲ ਵਿੱਚ ਛੁਪ ਜਾਂਦੇ ਨੇ ਅਤੇ ਉੱਥੇ ਬੈਠੇ ਉਸ ਭੋਜਨ ਨੂੰ ਖਾ ਕੇ ਹੀ ਜਿੰਦਾ ਰਹਿੰਦੇ ਨੇ। ਅਤੇ ਕੁਐਸਚਨ ਨੰਬਰ 39 ਦੀ ਗੱਲ ਕਰੀਏ ਦੋਸਤੋ, ਹਰੀ ਖਾਦ ਕਿੱਥੋਂ ਪ੍ਰਾਪਤ ਹੁੰਦੀ ਹੈ? ਤਾਂ ਹਰੇ ਫਲਦਾਰ ਪੌਦੇ ਦੇ ਅਪਘਟਨ ਤੋਂ ਆਪਾਂ ਨੂੰ ਹਰੀ ਖਾਦ ਪ੍ਰਾਪਤ ਹੁੰਦੀ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਿਸ ਦੀ ਵਰਤੋਂ ਜੈਵਿਕ ਨਿਯੰਤਰਣ ਦੇ ਤੌਰ ਤੇ ਨਹੀਂ ਵਰਤਿਆ ਜਾਂਦਾ? ਤਾਂ ਕੀਟਨਾਸ਼ਕਾਂ ਦੀ ਵਰਤੋਂ ਜੈਵਿਕ ਨਿਯੰਤਰਣ ਦੇ ਤੌਰ ਤੇ ਨਹੀਂ ਵਰਤੀ ਜਾਂਦੀ। ਤੇ ਕੁਐਸਚਨ ਨੰਬਰ 41 ਦੀ ਗੱਲ ਕਰੀਏ, ਖੇਤ ਦੀਆਂ ਫਸਲਾਂ ਦਾ ਅਧਿਐਨ ਨੂੰ ਕੀ ਕਿਹਾ ਜਾਂਦਾ? ਤਾਂ ਐਗਰੀਨੋਮੀ ਖੇਤ ਦੀਆਂ ਫਸਲਾਂ ਦੇ ਅਧਿਐਨ ਨੂੰ ਕਿਹਾ ਜਾਂਦਾ ਹੈ। ਟਿਸ਼ੂ ਕਲਚਰ ਦਾ ਸਹੀ ਵੇਰਵਾ ਕੀ ਹੈ? ਫਸਲਾਂ ਦਾ ਵਾਧਾ ਅਤੇ ਪ੍ਰਸਾਰ ਇਜ਼ ਕਾਲਡ ਟਿਸ਼ੂ ਕਲਚਰ। ਦੋਸਤੋ ਕੁਐਸਚਨ ਨੰਬਰ 43 ਦੀ ਗੱਲ ਕਰੀਏ, ਜੈਵਿਕ ਮਿਸ਼ਰਣ ਦੁਆਰਾ ਸੂਖਮ ਜੀਵਨ ਦੁਆਰਾ ਅਲਕੋਹਲ ਦਾ ਉਤਪਾਦਨ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਫਰਮੈਂਟੇਸ਼ਨ ਪ੍ਰਕਿਰਿਆ ਕਿਹਾ ਜਾਂਦਾ ਹੈ। ਮੀਨ ਸ਼ਰਾਬ ਜਿਸ ਪ੍ਰਕਿਰਿਆ ਨਾਲ ਬਣਾਈ ਜਾਂਦੀ ਹੈ ਉਸ ਨੂੰ ਫਰਮੈਂਟੇਸ਼ਨ ਪ੍ਰਕਿਰਿਆ ਕਿਹਾ ਜਾਂਦਾ ਹੈ। ਤੇ ਕੁਐਸਚਨ ਨੰਬਰ 44 ਦੀ ਗੱਲ ਕਰੀਏ, ਬਾਇਓਡੀਜ਼ਲ ਜ਼ਿਆਦਾਤਰ ਡੈਸ਼ ਦੁਆਰਾ ਤਿਆਰ ਕੀਤਾ ਜਾਂਦਾ ਹੈ? ਤਾਂ U4BS ਦੁਆਰਾ ਬਾਇਓਡੀਜ਼ਲ ਤਿਆਰ ਕੀਤਾ ਜਾਂਦਾ ਹੈ। ਨੰਬਰ 45 ਦੀ ਗੱਲ ਕਰੀਏ, ਬਾਇਓਡੀਜ਼ਲ ਬਣਾਉਣ ਲਈ ਕਿਹੜਾ ਪੌਦਾ ਜ਼ਿਆਦਾਤਰ ਵਰਤਿਆ ਜਾਂਦਾ? ਤਾਂ ਜੈਟ੍ਰੋਫਾ ਨਾਮਕ ਪੌਦਾ ਹੈ ਜਿਸ ਨੂੰ ਬਾਇਓਡੀਜ਼ਲ ਬਣਾਉਣ ਵਿੱਚ ਇੰਕਲੂਡ ਕੀਤਾ ਜਾਂਦਾ ਹੈ। ਤੇ ਨੰਬਰ 46 ਦੀ ਗੱਲ ਕਰੀਏ ਦੋਸਤੋ, ਕਿਸ ਜਾਨਵਰ ਨੂੰ ਕਿਸਾਨੀ ਮਿੱਤਰ ਕਿਹਾ ਜਾਂਦਾ ਹੈ? ਤਾਂ ਅਰਥ ਵਰਮ ਯਾਨੀ ਗੰਡੂਆਂ ਨੂੰ ਕਿਸਾਨ ਦਾ ਮਿੱਤਰ ਕਿਹਾ ਜਾਂਦਾ ਹੈ। ਤੇ ਕੁਐਸਚਨ ਨੰਬਰ 47 ਦੀ ਗੱਲ ਕਰੀਏ ਦੋਸਤੋ, ਕਾਰਬਨ ਮੋਨੋਡਾਈਆਕਸਾਈਡ ਜ਼ਹਿਰ ਦੇ ਪ੍ਰਭਾਵ ਨੂੰ ਠੀਕ ਕੀਤਾ ਜਾ ਸਕਦਾ ਹੈ? ਕਿਵੇਂ ਕੀਤਾ ਜਾ ਸਕਦਾ ਦੋਸਤੋ? ਪ੍ਰਭਾਵਿਤ ਵਿਅਕਤੀ ਨੂੰ ਤਾਜ਼ਾ ਆਕਸੀਜਨ ਦੇ ਸਾਹਮਣੇ ਕਰਨ ਨਾਲ। ਕੁਐਸਚਨ ਨੰਬਰ 48 ਦੀ ਗੱਲ ਕਰੀਏ ਦੋਸਤੋ, ਜੀਵ ਨਿਮਨੀਕਰਨ ਫਜ਼ੂਲ ਨੂੰ ਕਿਸ ਦੀ ਮਦਦ ਨਾਲ ਆਮ ਤੌਰ 'ਤੇ ਲਾਭਦਾਇਕ ਪਦਾਰਥਾਂ ਵਿੱਚ ਤਬਦੀਲ ਕੀਤਾ ਜਾਂਦਾ ਹੈ? ਤਾਂ ਬੈਕਟੀਰੀਆ ਦੀ ਮਦਦ ਨਾਲ ਲਾਭਦਾਇਕ ਪਦਾਰਥਾਂ ਵਿੱਚ ਤਬਦੀਲ ਕੀਤਾ ਜਾਂਦਾ ਹੈ। ਕੁਐਸਚਨ ਨੰਬਰ 49 ਦੀ ਗੱਲ ਕਰੀਏ ਦੋਸਤੋ, ਪੱਥਰੀ ਦਾ ਕੈਂਸਰ ਹੁੰਦਾ ਹੈ, ਸਟੋਨ ਕੈਂਸਰ ਕਿਉਂ ਹੁੰਦਾ ਹੈ? ਤਾਂ ਕਿਉਂ ਹੁੰਦਾ ਦੋਸਤੋ? ਤੇਜ਼ਾਬੀ ਮੀਂਹ ਜਾਂ ਐਸਿਡ ਰੇਨ ਕਾਰਨ ਪੱਥਰੀ ਦਾ ਕੈਂਸਰ ਹੋ ਜਾਂਦਾ ਹੈ। ਕੁਐਸਚਨ ਨੰਬਰ 50 ਦੀ ਗੱਲ ਕਰੀਏ, ਹੇਠ ਲਿਖਿਆ ਵਿੱਚੋਂ ਕਿਹੜਾ ਜੀਵ ਨਿਮਨੀਕਰਨ ਹੈ? ਤਾਂ ਕਾਗਜ਼, DDT, ਐਲੂਮੀਨੀਅਮ, ਪਲਾਸਟਿਕ, ਇਹਨਾਂ ਵਿੱਚੋਂ ਸਹੀ ਆਂਸਰ ਕਾਗਜ਼ ਰਹੇਗਾ। ਨੈਕਸਟ ਕੁਐਸਚਨ ਦੀ ਗੱਲ ਕਰੀਏ, DDT ਕਿਸ ਦੁਆਰਾ ਖੋਜੀ ਗਈ ਸੀ? ਤਾਂ ਪੌਲ ਮਿਲਰ ਨਾਮਕ ਦਾ ਇੱਕ ਵਿਗਿਆਨਿਕ ਸੀ ਜਿਸ ਨੇ DDT ਦੀ ਖੋਜ ਕੀਤੀ ਸੀ, ਪਰ ਹੁਣ ਇਹ ਆਲ ਵਰਲਡ ਵਿੱਚ ਬੈਨ ਹੋ ਚੁੱਕਿਆ DDT। ਓਕੇ ਦੋਸਤੋ, ਇਹ ਸੀ ਸਾਇੰਸ ਦੇ ਟੌਪ 15 ਕੁਐਸਚਨ ਜਿਹੜੇ ਪ੍ਰੀਵੀਅਸ ਐਗਜ਼ਾਮ ਵਿੱਚ ਪੁੱਛੇ ਗਏ ਸੀ। ਜੇ ਕਿਸੇ ਹੋਰ ਟੌਪਿਕ ਦੇ ਤੁਹਾਨੂੰ ਇੰਪੋਰਟੈਂਟ MCQ ਰਿਲੇਟਡ ਵੀਡੀਓਜ਼ ਚਾਹੀਦੀ ਨੇ ਤਾਂ ਉਸ ਟੌਪਿਕ ਦਾ ਨਾਮ ਵੀਡੀਓ ਦੇ ਕਮੈਂਟ ਵਿੱਚ ਲਿਖ ਦਿਓ, ਤਾਂ ਮੈਂ ਨੈਕਸਟ ਪਾਰਟ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗਾ। ਐਂਡ ਜੇ ਕਿਸੇ ਵੀ ਐਗਜ਼ਾਮ ਸਿਲੇਬਸ ਜਾਂ ਬੁੱਕ ਬਾਰੇ ਜਾਣਕਾਰੀ ਲੈਣੀ ਹੈ ਤਾਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਐਂਡ ਦੋਸਤੋ, ਜੇ ਇਹ ਵੀਡੀਓ ਬੈਨੀਫਿਸ਼ੀਅਲ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ।